ਅਸੀਂ संत संदीप पनवाब शाह जी नूं वधाई देने वास्ते आए हैं क्योंकि उन्हें अज भारत विच समर्पण उन्हां नूं सरोपा दे के सन्मानित कर बोले सोनिहाल एक मिनट सोनिहाल परविंदर कौर जी इन्हां बारे तुसीं जानदे हो भी बहुत वड्डे पद्धर ते समाज सेवा जिहड़ी लगातार कीती जा रही है। साडे डिप्पू भलवान जी बैठे ने, साडे साजन जी, साडे होर भी साडे पम्मा जी बैठे ने, बड़ी बड़ी शख्सियतां साडियां इत्थे मौजूद ने ते जिन्हां दे कर्म सदका असीं बहुत वड्डे वड्डे उपराले कीते ने। देखो बेटियां दीआं शादियां स्कूलां दे विच एक्टिविटियां आम बताया साडे जगजीत खालसा जी हमेशा एक्टिविटियां नोट करते रहिंदे ने। और वड्डा उपराला करांगे अगले महीने नूं असीं योग विशिष्ट ज्ञान के उत्ते एक बड़ा वड्डा प्रोग्राम करन जा रहे हां। भगवान वाल्मीकि महाराज दीआं शिक्षावां ते बड़े प्रोग्राम हुंदे ने पर ओह सिर्फ एक राजनीतिक प्रोग्राम तक हो के सीमित रह जांदे ने, पर ओह प्रोग्राम एक धार्मिक प्रोग्राम होगा। आए हुए मेहमानां नूं सारे इन्हां नूं मेरा प्यार भरिया सत श्रीकाल जी है। और मैनूं बहुत खुशी हुई है कि अज्ज ये जो संगठन सारे बैठे हुए ने। बचपन में ना एक स्टोरी पढ़ी गई कि एकता में बल मैं भुपिंदर सिंह सोनू नैशनल प्रेजिडेंट वाल्मीकि तीर्थ गुरु ग्यानाथ आश्रम और अज नौजवान शक्ति दल जो कि बड़े लंबे समय तो चलता आ रहा है ते कुछ मुश्किल होण करके थोड़ा सरगर्म नहीं रहा और फिर उन्होंने नवे ढंग तरीके जो पहला कमियां रह गई सी वो अगे तो वह कमियां नहीं आनगियां तो नौजवान शक्ति दल जिहड़ा वा लोगों के नाल मोढ़े नाल मोढ़ा ला के खड़ा वा हर मुसीबत हर परेशानी जी चाहे वह समाजिक होवे ते चाहे वह धार्मिक होवे और किसे असी सारे जिहड़ा नौजवान शक्ति दल है सारे धर्मां दा सत्कार करदा वा किसी भी धर्म के खिलाफ नहीं आ वो चाहे हिंदू ने सिख ने असी सब धर्मां दा सत्कार करदे आ और ये सांझा संगठन आ सांझा मंच आ सारे धर्मां दा भी और सारे संगठन दा कई संगठन जिहड़े आ मतलब नौजवान शक्ति दल नाल मतलब जुड़ रहे ने ते इन्हां नूं समर्थन दे रहे और सारे रल के जिहड़े आ सोशल वर्कर जिन्हें भी संगठन चल रहे ने वो सारे रल के जिहड़ा नौजवान शक्ति दल नूं मतलब अगे वधाउण दी कोशिश करनगे और आने वाले समय च नौजवान शक्ति दल जिहड़ा वा बहुत वड्डे पद्धर ते मतलब काम करूगा। नौजवान शक्ति दल दे नाल देख रहे हैं जी भैणा भी काफ़ी तुहाडे नाल सहयोग कर रही है बड़ी वधिया वड्डी गिणती दे विच परविंदर जी आ होर भी साडियां भैणा बोल रही है। हाँ जी बिल्कुल जी वेखो जिहड़ा वा कोई भी संगठन जिहड़ा वा मतलब भैणा तो मावां तो बिना नहीं चल सकता कोई आपां कोई लड़ाई कह लिए कोई परिवार की गल कह लिए जां कोई पार्टी कह लिए जां कोई संगठन कह लिए क्योंकि भैणा दा संजोग होना बहुत जरूरी आ और इदां ही साडियां जिहड़ियां भैणा साडे नाल खड़ियां ने और सानूं इहनां ते बहुत आस उम्मीद आ कि इह साडे नाल मोढे नाल मोढा ला के साडे जिहड़े संगठन नूं आ होर वी शक्तिशाली बनाउणगे। पिछले दिन ही परविंदर जी नूं सोशल वर्कर दा बटाले शिव कुमार ऑडिटोरियम च अवार्ड मिलिया है कि लगता कि इस तरह के साडे अमृतसर वास्ते माण दी गल बिल्कुल मान की गल है। वेखो साडे शहर के किसी भी नागरिक नूं एडा वड्डा मान सम्मान मिलता तो साडे शहर लई बहुत मान की गल आ और सारे शहर वासियों वालों सारे संगठनों वालों भैन जी नूं बहुत बहुत मुबारक और अगे तो भी अं यही इन्हां तो आ सकते हैं कि होर भी वधिया जिहड़ा समाज लई काम करनगे। जी मेरा नाम परविंदर कौर सोशल वर्कर आम है ते अज असी अपने साईं नवाब जी नूं बहुत बहुत तहले दिल अपना बधाइयां दिंदे आ और शुभकामनावां दिंदे आ कि अज जिहड़ा जे जिहड़े दो संगठन इकट्ठे होए आ
ਸਾਨੂੰ ਇਹਦੀ ਬਹੁਤ ਖੁਸ਼ੀ ਹੈ ਕਿ ਪੂਰੇ ਭਾਰਤ ਦੇ ਵਿੱਚ ਇਹ ਆਵਾਜ਼ ਸਾਡੀ ਇਹਨਾਂ ਦੀ ਪਹੁੰਚੇਗੀ ਸਾਈ ਨਵਾਬ ਜੀ ਦੀ, ਔਰ ਲੋਕਾਂ ਨੂੰ ਨਸ਼ਾ ਮੁਕਤ ਪੰਜਾਬ ਹੀ ਨਹੀਂ ਪੂਰਾ ਭਾਰਤ ਹੀ ਹੋਏਗਾ। ਇਸ ਕਰਕੇ ਅਸੀਂ ਆਪਣੇ ਵੱਲੋਂ ਸਾਰੇ ਜਿੰਨੇ ਵੀ ਆਏ ਹੋਏ ਟੀਮ ਦਾ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇੱਕ ਟੀਮ ਜਿਹੜੀ ਦੋ ਟੀਮਾਂ ਇੱਕੋ ਹੀ ਨੇ ਔਰ ਬਹੁਤ ਵੱਡੇ ਲੈਵਲ ਦੀਆਂ, ਇਸ ਕਰਕੇ ਸਾਡੀਆਂ ਸ਼ੁਭਕਾਮਨਾਵਾਂ ਇਹਨਾਂ ਦੇ ਨਾਲ ਆ। ਨੌਜਵਾਨ ਸ਼ਕਤੀ ਦਲ ਹੈ ਜਿਹੜਾ ਅੱਜ ਇੱਕ ਬੜਾ ਹੋਕਾ ਦੇ ਰਿਹਾ ਹੈ ਨਸ਼ਿਆਂ ਨੂੰ ਲੈ ਕੇ ਜਿਹੜਾ, ਤੇ ਕਿਸ ਤਰ੍ਹਾਂ ਦਾ ਲੱਗਦਾ ਜਦੋਂ ਇਸ ਤਰ੍ਹਾਂ ਦੇ ਸੰਗਠਨ ਜਿਹੜੇ ਆ ਉਹਨਾਂ ਦਾ? ਜੀ, ਬਹੁਤ ਵਧੀਆ ਲੱਗਦਾ ਹੈ ਕਿ ਇਹਨਾਂ ਨੂੰ ਬਹੁਤ ਵੱਡੇ ਉਪਰਾਲੇ ਨੇ ਕਿ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਨਸ਼ਾ ਮੁਕਤ ਸਾਡਾ ਜੋ ਭਾਰਤ ਆ ਹੋਵੇ, ਔਰ ਸਾਡੇ ਆਉਣ ਵਾਲੇ ਜਿਹੜੀ ਪੀੜ੍ਹੀ ਆ ਉਹ ਸਾਫ਼ ਸੁਥਰੀ ਅਤੇ ਪੜ੍ਹੀ ਲਿਖੀ ਐਜੂਕੇਟਡ ਸਾਡੀ ਹੋਵੇ। ਇਸ ਕਰਕੇ ਅਸੀਂ ਅਰਦਾਸ ਕਰਦੇ ਹਾਂ। ਤੁਹਾਨੂੰ ਭਾਜੀ ਜਗਤਾਰ ਜੀ ਆਏ ਕੀ ਕਹਿਣਾ ਚਾਹੁੰਦੇ? ਬਹੁਤ ਵਧੀਆ ਹੈ, ਕਾਰਿਕਰਤਾ ਨੇ ਜੋ ਵੀ ਸਾਡੇ ਟੀਮ ਬਹੁਤ ਵੱਡੀ ਲੈਵਲ 'ਤੇ ਬਹੁਤ ਵਧੀਆ ਕੰਮ ਕਰ ਰਹੇ ਨੇ। ਜਗਤਾਰ ਭਾਜੀ, ਸੋਨੂੰ ਭਾਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹ ਟੀਮਾਂ ਇਕੱਠੀਆਂ ਹੋਈਆਂ ਨੇ, ਔਰ ਸਾਈ ਨਵਾਬ ਜੀ ਨੂੰ ਸਾਡੇ ਵੱਲੋਂ ਸ਼ੁਭਕਾਮਨਾਵਾਂ। ਹਾਂਜੀ ਸਾਈ ਜੀ, ਅੱਜ ਦਾ ਜਿਹੜਾ ਪ੍ਰੋਗਰਾਮ ਹੈ ਕੀ ਹੈ ਸਾਰਾ? ਹਾਂਜੀ, ਜੈ ਹਿੰਦ ਜੈ ਭਾਰਤ ਜੀ। ਅਤੇ ਅੱਜ ਬੜਾ ਖੁਸ਼ੀ ਦਾ ਮੌਕਾ ਜੀ, ਕਿਤੇ ਚਲੋ ਕਿਰਪਾ ਹੋਈ ਹੈ ਸਤਿਗੁਰੂ ਦੀ। ਜੈ ਭਾਰਤ ਰਾਸ਼ਟਰੀ ਸੰਗਠਨ ਜਿਹੜਾ ਪਿਛਲੇ 7 ਸਾਲ ਤੋਂ ਕੰਮ ਕਰ ਰਿਹਾ ਸੀ, ਉਹਦੇ ਵਿੱਚ ਸਾਨੂੰ ਅੱਜ ਉਹਨਾਂ ਨੇ ਭਾਰਤ ਪ੍ਰਮੁੱਖ ਬਣਾਇਆ ਆ, ਅਤੇ ਅਸੀਂ ਸਾਰੇ ਹੀ ਸਾਥੀਆਂ ਦਾ ਬੜਾ ਧੰਨਵਾਦ ਕਰਦੇ ਹਾਂ ਵੀ ਇਹਨਾਂ ਦੇ ਸਹਿਯੋਗ ਤੋਂ ਬਿਨਾਂ ਇਹ ਕੰਮ ਸਫਲ ਨਹੀਂ ਸੀ ਹੋ ਸਕਦਾ। ਅਤੇ ਦੂਜਾ, ਅੱਜ ਨੌਜਵਾਨ ਸ਼ਕਤੀ ਦਲ ਜਿਹੜਾ ਸੰਗਠਨ ਹੈ ਸਾਡਾ, ਸਾਡੇ ਜਗਤਾਰ ਜੀ, ਸਾਡੇ ਭੁਪਿੰਦਰ ਸਿੰਘ ਸੋਨੂੰ ਜੀ, ਔਰ ਸਾਡੀ ਜਿਹੜੀ ਪੂਰੀ ਸੰਸਥਾ ਅੱਜ ਇੱਥੇ ਆਈ ਹੈ ਸਾਡੇ ਕੋਲ, ਕਿਉਂਕਿ ਇਹਨਾਂ ਨੇ ਵੀ ਅੱਜ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣ ਦਾ ਉਪਰਾਲਾ ਜਿਹੜਾ ਕੀਤਾ ਆ ਵੀ ਅਸੀਂ ਸਾਰੀਆਂ ਸੰਸਥਾਵਾਂ ਮਿਲ ਕੇ ਕੰਮ ਕਰਾਂਗੀਆਂ। ਅੱਜ ਅਸੀਂ ਆਪਣੇ ਸੰਗਠਨ ਵੱਲੋਂ ਨੌਜਵਾਨ ਸ਼ਕਤੀ ਦਲ ਦੀ ਪੂਰੀ ਟੀਮ ਨੂੰ ਸਨਮਾਨਿਤ ਕੀਤਾ ਆ, ਅਤੇ ਅਸੀਂ ਆਸ ਰੱਖਾਂਗੇ ਵੀ ਜਿੱਥੇ ਵੀ ਕਿਤੇ ਵੀ ਸਮਾਜ ਨੂੰ ਕਿਤੇ ਵੀ ਲੋੜ ਪੈਂਦੀ ਹੈ, ਕਿਤੇ ਕਿਸੇ ਨਾ ਕੋਈ ਵਧੀਕੀ ਹੁੰਦੀ ਹੈ, ਅਸੀਂ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਉੱਥੇ ਜ਼ਰੂਰ ਖਲੋਵਾਂਗੇ। ਜੈ ਹਿੰਦ। ਨੌਜਵਾਨ ਸ਼ਕਤੀ ਦਲ ਜਿਹੜਾ ਅੱਜ ਤੁਹਾਡੇ ਨਾਲ ਇੱਕ ਮਿਲ ਜੋੜ ਹੋਇਆ ਵਾ, ਕੀ ਲੱਗਦਾ ਕਿ ਉਹਦੇ ਨਾਲ ਜਿਹੜਾ ਵਾ ਹੋਰ ਸਮਾਜ ਨੂੰ ਵਧੀਆ ਚੰਗੀ ਸਿਹਤ ਮਿਲੇਗੀ? ਇਹ ਤਾਂ ਦੇਖੋ ਇੱਕ ਬੜੀ ਅੱਛੀ ਗੱਲ ਹੈ। ਦੇਖੋ ਜਿਸ ਤਰ੍ਹਾਂ ਅਸੀਂ ਇਕੱਲੇ ਕੰਮ ਕਰਦੇ ਹਾਂ, ਅੱਜ ਅਸੀਂ ਇੱਕ ਤੋਂ ਇੱਕ 11 ਹੋ ਗਏ, ਔਰ 11 ਨਹੀਂ ਹੁੰਦੇ, ਕਈ ਵਾਰੀ ਇੱਕ ਤੋਂ ਇੱਕ 11 ਹੁੰਦੇ ਅਸੀਂ ਕਈ ਹਜ਼ਾਰ 11 ਕਈ ਹਜ਼ਾਰ 11,000 ਹੋ ਜਾਣਾ ਸੀ, ਕਿਉਂਕਿ ਜਿਸ ਤਰ੍ਹਾਂ ਕਿ ਸਾਡੀ ਵੱਡੀ ਟੀਮ ਬਣੀ ਹੈ ਪੂਰੇ ਭਾਰਤ 'ਚ ਕੰਮ ਕਰਦੀ ਪਈ ਹੈ, ਇਸੇ ਤਰ੍ਹਾਂ ਨੌਜਵਾਨ ਸ਼ਕਤੀ ਦਲ ਦੀ ਵੀ ਟੀਮ ਇਸ ਟਾਈਮ ਪੂਰੇ ਪੰਜਾਬ ਨੂੰ ਕਵਰ ਕਰਦੀ ਪਈ ਹੈ, ਅਤੇ ਜਿੰਨੀਆਂ ਵੱਡੀਆਂ ਸੂਰਤਾਂ ਇਸ ਦਲ ਦੇ ਵਿੱਚ ਹੈਗੀਆਂ ਨੇ, ਮੈਨੂੰ ਉਮੀਦ ਹੈ ਕਿ ਵੀ ਬਹੁਤ ਵੱਡੇ ਪੱਧਰ 'ਤੇ ਅਸੀਂ ਕੰਮ ਕਰਾਂਗੇ। ਔਰ ਸਭ ਤੋਂ ਜਿਹੜਾ ਵੱਡਾ ਸਾਡਾ ਉਪਰਾਲਾ ਆ ਵੀ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਅਸੀਂ ਛੇੜੀ ਆ ਉਹਦੇ ਵਿੱਚ ਮੈਨੂੰ ਪਤਾ ਵੀ ਇਕੱਲਿਆਂ ਸਾਡੇ ਕੋਲ ਨਹੀਂ ਸੀ ਹੋਣਾ, ਇਹਨਾਂ ਦੇ ਸਾਥ ਨਾਲ ਸਾਰਾ ਕੁਝ ਅਸੀਂ ਬਹੁਤ ਵੱਡੇ ਪੱਧਰ 'ਤੇ ਕਰਾਂਗੇ ਜੀ। ਹਾਂਜੀ, ਓਕੇ ਜੀ। ਹਾਂਜੀ ਜਗਤਾਰ ਭਾਈ ਜੀ, ਅੱਜ ਦੀ ਮੀਟਿੰਗ ਜਿਹੜੀ ਹੈ ਨੌਜਵਾਨ ਸ਼ਕਤੀ ਦਲ ਵੱਲੋਂ ਅੱਜ ਸਾਂਝੀ ਮੀਟਿੰਗ ਕੀਤੀ ਗਈ ਹੈ ਸਾਈ ਨਵਾਬ ਜੀ, ਕੀ ਕਹਿਣਾ ਚਾਹੁੰਦੇ? ਸਾਂਝੀ ਨੇ ਬਹੁਤ ਵੱਡਾ ਉਪਰਾਲਾ ਕੀਤਾ, ਇਹਨਾਂ ਨੇ ਸਾਰਿਆਂ ਨੂੰ ਨਾਲ ਲੈ ਕੇ ਆਸ਼ੀਰਵਾਦ ਦਿੱਤਾ, ਛੋਟੇ ਭਰਾਵਾਂ ਨੂੰ ਵੀ ਵੱਡਿਆਂ ਨੂੰ ਵੀ ਨਾਲ ਲੈ ਕੇ ਚੱਲਣ ਲਈ ਕਿਹਾ ਵੀ ਸਾਰੇ ਜਣੇ ਰਲ ਕੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ, ਪਾਰਟੀਆਂ ਜਿੰਨੀਆਂ ਮਰਜ਼ੀ ਬਣੀ ਜਾਓ ਪਰ ਇੱਕ ਝੰਡੇ ਥੱਲੇ ਇਕੱਠੇ ਹੋਵੋ ਅਤੇ ਸਮਾਜ ਦੀ ਸੇਵਾ ਕਰੋ। ਨਸ਼ੇ ਦੇ ਜਿਹੜਾ ਸਮੁੰਦਰ ਜਿਹੜਾ ਉਹਨੂੰ ਆਪਾਂ ਪੂਰੀਏ, ਉਹਨੂੰ ਬੰਦ ਕਰੀਏ। ਦੂਜਾ ਜਿਹੜਾ ਕਿਸਾਨ ਸਾਡੇ ਭਰਾ ਵੱਡੇ ਵੀਰ ਆ, ਸਾਡੇ ਬਜ਼ੁਰਗ ਨੇ ਜਿਹੜੇ ਨਾੜ ਨੂੰ ਅੱਗ ਲਾ ਦਿੰਦੇ ਨੇ, ਆ ਪਿੱਛੇ ਦੇ ਕੁਹਾਲਾ ਪਿੰਡ ਦੇ ਵਿੱਚ ਬਜ਼ੁਰਗ ਇੱਕ ਜਿੰਦਾ ਸੜ ਕੇ ਮਰ ਗਿਆ ਮੋਟਰਸਾਈਕਲ ਦੇ ਸਮੇਤ ਹੀ। ਇਹੋ ਜਿਹੀਆਂ ਘਟਨਾਵਾਂ ਘਟਦੀਆਂ ਨੇ, ਆਪਾਂ ਨੂੰ ਇਹੋ ਜਿਹੇ ਅੱਗ ਲਾਉਣ ਦੇ ਕਾਰਨ ਜਿਹੜੇ ਹੈਗੇ ਆ, ਨਾਲੇ ਆਪਣੀ ਧਰਤੀ ਬੰਜਰ ਕਰਦੇ ਹਾਂ, ਨਾਲੇ ਆਪਾਂ ਨੁਕਸਾਨ ਕਰਦੇ ਹਾਂ। ਇਹ ਕੰਮ ਬੰਦ ਹੋਣੇ ਚਾਹੀਦੇ ਆ। ਆਪਾਂ ਸਰਕਾਰ ਅੱਗੇ ਵੀ ਬੇਨਤੀ ਕਰਦੇ ਹਾਂ, ਕਿਸਾਨ ਵੀਰਾਂ ਅੱਗੇ ਬੇਨਤੀ ਕਰਦੇ ਹਾਂ, ਭਾਈ ਸਾਰੇ ਰਲ ਮਿਲ ਕੇ ਇਹ ਨਾੜ ਨੂੰ ਅੱਗ ਲਾਉਣੀ ਬੰਦ ਕਰੋ। ਅੱਜ ਜੈ ਭਾਰਤ ਜਿਹੜਾ ਵਾ ਇਹ ਸਾਈ ਜੀ ਨੂੰ ਚੇਅਰਮੈਨ ਹੀ ਮਿਲੀ ਹੈ ਇਹਦੇ ਦੀ, ਹਾਂਜੀ, ਇਹਨਾਂ ਨੂੰ ਜ਼ਿੰਮੇਵਾਰੀ ਵੱਡੀ ਮਿਲੀ ਆ, ਮੀਟਿੰਗ ਹੋਈ ਆ, ਵਧਾਈ ਦੇ ਤੌਰ 'ਤੇ ਕੀ ਕਹਿਣਾ ਚਾਹੋਗੇ? ਉਹ ਸਾਨੂੰ ਬਹੁਤ ਖੁਸ਼ੀ ਹੋਈ ਆ, ਉਹਦੇ ਉਸੇ ਸੰਬੰਧ 'ਚ ਅਸੀਂ ਵਧਾਈ ਦੇਣੀ ਆਏ ਹਾਂ। ਅਤੇ ਸਾਈ ਜੀ ਨੇ ਵਧਾਈ ਤੋਂ ਐਡੀ ਵੱਡਾ ਮੀਟਿੰਗ ਰੱਖੀ ਆ, ਅਤੇ ਪਤਾ ਹੀ ਨਹੀਂ ਲੱਗਾ ਵੀ ਇਹ ਕੀ ਬਣਿਆ, ਅਤੇ 11 ਬੰਦੇ ਇਕੱਠੇ ਕਰਾਤੇ ਉਹਨਾਂ ਨੇ। ਕੀ ਲੱਗਦਾ ਆਉਣ ਵਾਲੇ ਸਮੇਂ 'ਚ ਇਹ ਸੰਗਠਨ ਜਿਹੜੇ ਦੋ ਜੁੱਟ ਹੋ ਕੇ ਲੋਕ ਸੇਵਾ ਕਰਨਗੇ? ਬਿਲਕੁਲ ਜੀ, ਇਹ ਆਪਣੀ ਸੇਵਾ ਵਾਸਤੇ ਨਹੀਂ, ਪ੍ਰਜਾ ਦੀ ਸੇਵਾ ਵਾਸਤੇ, ਆਪਾਂ ਜਨਤਾ ਦੀ ਸੇਵਾ ਵਾਸਤੇ ਹਾਂ। ਮਹਾਰਾਜ ਕਿਰਪਾ ਕਰੇ, ਜਿੰਨੇ ਵੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਣਵੋ, ਨਾ ਕੋਈ ਸਾਡੇ ਕਿਸੇ ਦੇ ਧਰਮ ਦਾ ਪਤਾ ਅਤੇ ਨਾ ਸਾਨੂੰ ਕਿਸੇ ਜਾਤ ਦਾ ਪਤਾ ਵਾ,
ਸਾਨੂੰ ਇੰਨਾ ਪਤਾ ਵੀ ਇਨਸਾਨੀਅਤ ਆ, ਇਨਸਾਨ ਆ, ਇਨਸਾਨੀਅਤ ਦੇ ਤੌਰ ਨਾਤੇ ਸਾਰਿਆਂ ਦੇ ਇੱਕ ਦੂਜੇ ਨੂੰ ਭੈਣ ਭਰਾ ਨੂੰ ਸੱਜਣ ਮਿੱਤਰ ਨੂੰ ਸਾਰਿਆਂ ਨੂੰ ਛੋਟਿਆਂ ਨੂੰ ਬੱਚਿਆਂ ਨੂੰ ਪਿਆਰ ਕਰੀਏ, ਵੱਡਿਆਂ ਦਾ ਸਤਿਕਾਰ ਕਰੀਏ ਅਤੇ ਭੈਣਾਂ ਨਾਲ ਮਾਵਾਂ ਨਾਲ ਆਪਣੇ ਨਾਲ ਸਾਰਿਆਂ ਫਸਟ ਜਿਹੜੀ ਲੇਡੀਜ਼ ਦੀ ਇੱਚ ਕਰੀਏ। ਆ ਵੇਖੋ ਕਿੱਡੀ ਵੱਡੀ ਘਟਨਾ ਘਟੀ ਆ ਦਿੱਲੀ ਦੇ ਵਿੱਚ, ਉਹ ਬ੍ਰਿਜ ਭੂਸ਼ਣ ਸ਼ਰਨ ਹੈਂ ਅਤੇ ਮੋਦੀ ਹੁਣੀ ਆਂਹਦੇ ਬੇਟੀ ਪੜ੍ਹਾਓ ਬੇਟੀ ਬਚਾਓ ਅਤੇ ਉਹਨਾਂ ਨੇ ਜਿਹੜਾ ਕਿ ਉੱਥੇ ਪਰਚਾ ਨਹੀਂ ਦਿੱਤਾ, ਕੁਛ ਨਹੀਂ ਕੀਤਾ। ਸਪੋਰਟਸਮੈਨਾਂ ਨਾਲ ਇਹ ਹੁੰਦਾ, ਅਸੀਂ ਖੁਦ ਸਪੋਰਟਸਮੈਨ ਰਹੇ ਹਾਂ, ਸਾਨੂੰ ਪਤਾ ਵੀ ਇਹ ਜਿਹੜੇ ਪ੍ਰਧਾਨ ਨੇ ਇਹ ਸਾਰੇ ਇਹ ਕਰਦੇ ਨੇ ਕੁੜੀਆਂ ਨਾਲ, ਅਥਲੈਟਿਕਸ ਵਾਲਿਆਂ ਕੁੜੀਆਂ ਨਾਲ ਹੋਇਆ ਵਾ, ਅਸੀਂ ਛੋਟੇ ਹੁੰਦੇ ਵੇਖਿਆ ਵਾ, ਕਈ ਵਾਰ ਵੇਖਿਆ ਇਹ ਵੀ ਹੋਇਆ ਵਾ, ਬਹੁਤ ਗਲਤ ਹੋਇਆ ਵਾ। ਅਸੀਂ ਵੀ ਦਲੀਪ ਵੀ ਜਾਵਾਂਗੇ ਹੁਣ ਉਹਨਾਂ ਕੁੜੀਆਂ ਦੇ ਸਮਰਥਨ ਲਈ, ਸਾਈਂ ਜੀ ਨੂੰ ਨਾਲ ਲੈ ਕੇ ਜਾਵਾਂਗੇ, ਆਪਾਂ ਅੰਮ੍ਰਿਤਸਰ ਤੋਂ ਇੱਕ ਬੱਸ ਲੈ ਕੇ ਸਾਰੇ ਜਾਵਾਂਗੇ ਕੁੜੀਆਂ ਦੇ ਸੰਬੰਧ ਦੇ ਵਿੱਚ। ਉਹ ਸਾਡੀਆਂ ਭੈਣਾਂ ਨੇ, ਸਾਡੀਆਂ ਧੀਆਂ ਨੇ ਅਤੇ ਉਹਨਾਂ ਨੂੰ ਇਨਸਾਫ ਦਵਾਉਣ ਲਈ ਅਸੀਂ ਆਪਣਾ ਵੀ ਖੂਨ ਦਾ ਕਤਰਾ ਕਤਰਾ ਵਹਾਵਾਂਗੇ। ਅੱਜ ਪਰਵਿੰਦਰ ਭੈਣ ਜੀ ਵੀ ਆ, ਹੋਰ ਵੀ ਸਾਰੇ ਜਾਣੇ, ਅੱਜ ਭੈਣਾਂ ਦੀ ਗਿਣਤੀ ਵੀ ਤੁਹਾਡੇ ਸੰਗਠਨ ਨਾਲ ਬੜੀ ਵੱਡੇ ਲੈਵਲ 'ਤੇ ਜੁੜੀ। ਬਿਲਕੁਲ ਜੀ, ਸਾਡੀਆਂ ਭੈਣਾਂ ਸਾਡੇ ਨਾਲ ਨੇ, ਇਹ ਭੋਲੀ ਭੈਣ ਜੀ ਦੇ ਸਾਡੇ ਨਾਲ ਬਹੁਤ, ਤੁਹਾਡੀ ਭੈਣ ਪੁਰਾਣੇ ਸਮੇਂ ਤੋਂ ਸਾਡੇ ਨਾਲ ਆ ਅਤੇ ਇਹ ਵੱਡੀ ਭੈਣ ਦਾ ਸਾਨੂੰ ਆਸ਼ੀਰਵਾਦ ਰਿਹਾ ਵਾ ਅਤੇ ਸ਼ੁਰੂ ਤੋਂ ਰਿਹਾ ਅਤੇ ਅੱਜ ਵੀ ਸਾਡੇ ਨਾਲ ਹੀ ਆ। ਠੀਕ ਹੈ, ਹਾਂਜੀ।